ते भगवंत मान जी ने कहा सी कहिंदे अंग्रेज इत्थे आके नौकरियां करिया करनगे ते जिहड़े अपने बंदे इत्थे रखे सी इह विचारे पिछले 15 सालां तों कम भी कर रहे आ ते इहनां नूं रुपया भी एक नहीं मिलिया ते एक साल अज पूरा हो गया इहनां दे धरने लगे नूं। प्रधान साहब खड़े आ सरबजीत सिंह अजनाला वो दसणगे कि किन्ना टाइम इन्होंने जिहड़ा सारे वीर खड़े आ काम कीता की कुछ इन्हां नूं मिलिया की कुछ नहीं मिलिया। सत श्री अकाल जी जी, की मसला की है ताडा? पूरा एक साल हो गया जी। असीं जी पशु पालन विभाग में पिछले 14 साल तो AI वर्कर दे जिहड़ा वो तौर पर काम करते हैं। सानू पहला सरकार वालों जिहड़ी आ वो बकायदा चोण हुई जी, अखबारों में इश्तहार इंटरव्यू, उहदे तो बाद सानू पशु पालन महकमे वालों जिहड़ी आ वो AI की ट्रेनिंग दित्ती गई जी। ट्रेनिंग दे के सानू जिहड़ा वो फील्ड में छड्ड दिता गया जी। AI तो इलावा पिछले 13-14 साल तो असी वैक्सीन होर भी जिहड़े काम सानू टैगिंग जी, पिछे जे एक इनाफ चलिया सी कोई प्रोजेक्ट उहदे विच भी 3 फेज चले, उहदे विच भी असी लगातार जिहड़ा वो काम करते रहे जी। नेरे सवेरे भी जिहड़ा वो असी महकमे दा ते पशु पालकां दा जिहड़ा वो काम सवारदे आ। इहदे तों इलावा होर भी जिहड़े लंपी स्किन आई जी 1-2 साल पहला, उहदे विच भी असीं दिन रात एक करके काम कीता ते पशु पालक वीरां दे मोढे नाल मोढा जोड़ के असीं साथ दित्ता उहनां। किहड़ी सरकार वेले इंटरव्यू जिहड़ी तुसीं दित्ती आ निकलियां सी अखबारां जी? इह जी 2008-9-10 तक 11 4 साल जिहड़ी आ उह असीं लगातार इहदी भर्ती हुंदी रही वख वख बैचां विच। ਉਦੋਂ ਅਕਾਲੀ ਸਰਕਾਰ ਵੇਲੇ ਮੁੜ ਕੇ ਮੇਰਾ ਖਿਆਲ 1-2 ਬੈਚ ਜਿਹੜੇ ਕਾਂਗਰਸ ਸਰਕਾਰ ਵੇਲੇ ਵੀ ਜਿਹੜੇ ਉਹ ਆਏ। ਉਦੋਂ ਤੋਂ ਬਾਅਦ 'ਚ ਅਸੀਂ ਲਗਾਤਾਰ ਜਿਹੜੇ ਸੰਘਰਸ਼ ਵੀ ਕਰਦੇ ਰਹੇ ਜੀ। 2013 ਤੋਂ ਹੀ ਅਸੀਂ ਸ਼ੁਰੂ ਕੀਤਾ ਸੀ ਜਦੋਂ ਅਸੀਂ ਖਰੜ ਜਿਹੜਾ ਰੋਡ ਰੋਕਿਆ ਸੀ, ਉਹਦੇ ਤੋਂ ਇਲਾਵਾ ਅਸੀਂ ਲਾਂਡਰਾਂ ਟੈਂਕੀ 'ਤੇ ਚੜ੍ਹੇ ਸੰਗਰੂਰ ਪਰਮਿੰਦਰ ਢੀਂਡਸਾ ਉਦੋਂ ਖਜ਼ਾਨਾ ਮੰਤਰੀ ਸੀ ਉਹਦੇ ਗੇਟ ਗਾੜੀ ਧਰਨਾ ਲਾਇਆ, ਹੋਰ ਵੀ ਬੜੇ ਥਾਵਾਂ 'ਤੇ ਜਿਹੜੇ ਆ ਅਸੀਂ ਧਰਨੇ ਲਾਏ ਪਰ ਅਜੇ ਤੱਕ ਕੋਈ ਜਿਹੜੀ ਆ ਸਾਡੀ ਗੱਲਬਾਤ ਨਹੀਂ ਸੁਣੀ। ਪਿਛਲੇ 14-15 ਸਾਲਾਂ ਤੋਂ ਕੰਮ ਕੀਤਾ, ਕਿੰਨੀ ਤਨਖਾਹ ਵਗੈਰਾ ਮਿਲਦੀ? ਨਹੀਂ ਜੀ, ਸਾਨੂੰ ਤਨਖਾਹ ਨਹੀਂ ਦਿੰਦੇ ਜੀ। ਅਸੀਂ ਜਿਹੜਾ ਗੱਭਣ ਵਾਲਾ ਟੀਕਾ ਭਰਦੇ ਹਾਂ ਜੀ, ਉਹਦੇ ਅਸੀਂ 50 ਰੁਪਏ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਦਿੰਦੇ, ਪਸ਼ੂ ਪਾਲਣ ਵਿਭਾਗ ਨੂੰ, ਅਤੇ 50 ਰੁਪਏ ਅਸੀਂ ਆਪਣੇ ਕੋਲ ਰੱਖਦੇ, 100 ਰੁਪਈਆ ਪਸ਼ੂ ਪਾਲਕ ਕੋਲ ਲੈਣਾ ਹੁੰਦਾ। ਯਾਨੀ ਤੁਸੀਂ ਕਮਾ ਕੇ ਦੇ ਰਹੇ ਹੋ ਸਰਕਾਰ ਨੂੰ, ਤੁਹਾਨੂੰ ਕੁਛ ਨਹੀਂ ਮਿਲ ਰਿਹਾ? ਨਹੀਂ ਜੀ ਨਹੀਂ, ਅਸੀਂ ਕਹੋ ਜੀ ਹਰ ਇੱਕ ਸਾਡਾ ਵਰਕਰ ਜਿਹੜਾ 2.5-3 ਹਜ਼ਾਰ, ਜਦੋਂ ਸੀਮਨ ਬਹੁਤ ਮਹਿੰਗਾ ਸੀ 6-7 ਹਜ਼ਾਰ ਰੁਪਇਆ ਜਿਹੜਾ ਅਸੀਂ ਪਰਚੀ ਫੀਸ ਦੇ ਰੂਪ ਵਿੱਚ ਪਸ਼ੂ ਪਾਲਣ ਵਿਭਾਗ ਨੂੰ ਅਤੇ ਸਰਕਾਰ ਨੂੰ ਦਿੰਦੇ ਜੀ। ਜੀ ਫਿਰ ਹੁਣ ਸਰਕਾਰ ਬਣ ਗਈ, ਇਹਨਾਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਲੀਡਰਾਂ ਨੂੰ ਮਿਲੇ? ਜਿਵੇਂ ਭਗਵੰਤ ਮਾਨ ਜੀ ਤਾਂ ਉਹਨਾਂ ਟਾਈਮਾਂ 'ਚ MP ਵੀ ਰਹੇ, ਕਦੇ ਹਾਂ ਦਾ ਨਾਰਾ ਮਾਰਿਆ? ਅਸੀਂ ਜੀ ਜਦੋਂ 2014 'ਚ ਲਾਂਡਰਾਂ ਟੈਂਕੀ 'ਤੇ ਚੜ੍ਹੇ ਹਾਂ, ਉਦੋਂ ਭਗਵੰਤ ਮਾਨ ਜੀ MP ਦੀ ਟਿਕਟ ਲੈ ਕੇ ਆਏ ਸਨ ਦਿੱਲੀਓਂ, ਅਤੇ ਸ਼ਾਇਦ ਉਹ ਜਦੋਂ ਚੰਡੀਗੜ੍ਹ ਆਏ ਸੀ ਕੋਈ 2-1 ਯੂਨੀਅਨ ਜਿਹੜੀਆਂ ਬੈਠੀਆਂ ਉਹਦੇ ਵਿੱਚ ਆਪਾਂ ਵੀ ਸਾਂ। ਸਾਨੂੰ ਇਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਸੀਂ ਟੈਂਕੀ ਤੋਂ ਉੱਤਰ ਜਾਓ, ਸਾਡੀ ਸਰਕਾਰ ਆਉਣ 'ਤੇ ਜਿਹੜਾ ਉਹ ਤੁਹਾਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਮਹਿਕਮੇ ਵਿੱਚ ਐਡਜਸਟ ਕੀਤਾ ਜਾਊਗਾ। ਸਾਡੇ ਕੋਲ ਚਾਹ ਪਾਣੀ ਵੀ ਪੀ ਕੇ ਗਏ, ਲੰਮਾ ਸਮਾਂ ਸਾਡੇ ਕੋਲ ਜਿਹੜਾ ਉਹ 1-2 ਘੰਟੇ ਬੈਠੇ, ਮਤਲਬ ਲਾ ਰਹੇ ਨਹੀਂ। ਹੁਣ ਇੱਕ ਪਾਸੇ ਤਾਂ ਸਰਕਾਰ, ਇੱਕ ਪਾਸੇ ਸਰਕਾਰ ਇਹ ਵੀ ਦਾਅਵਾ ਕਰਦੀ ਆ ਬੋਰਡ ਟੰਗੇ ਪਏ ਆ ਥਾਂ ਥਾਂ, ਮੈਨੂੰ ਲੱਗਦਾ ਉਹਨਾਂ ਨੌਕਰੀਆਂ ਨਹੀਂ ਦਿੱਤੀਆਂ ਗਈਆਂ, ਨਿਯੁਕਤੀ ਪੱਤਰ ਜਿੰਨੇ ਖੰਭਿਆਂ ਕੰਧਾਂ 'ਤੇ ਬੋਰਡ ਟੰਗੇ ਆ, ਭਗਵੰਤ ਮਾਨ ਜੀ ਦੇ ਟੰਗੇ ਹੋਏ ਆ, 29,000 ਨੌਜਵਾਨਾਂ ਨੂੰ ਨੌਕਰੀ ਦਿੱਤੀ, ਕਦੇ 30,000 ਦੀ ਗਿਣਤੀ ਆਉਂਦੀ ਆ, ਤੁਹਾਡੇ ਕਿੰਨੇ ਜਿਹੜੇ ਵੀਰ ਲੱਗੇ ਆ ਇਸ ਕੰਮ ਦੇ ਵਿੱਚ, ਕਿੰਨੇ ਵਰਕਰ ਅੰਦਾਜ਼ਾ ਹੋਊਗਾ ਪੰਜਾਬ 'ਚੋਂ ਜੀ? ਅੱਜ ਜੀ ਜਿਹੜੀ ਹੁਣ ਇਸ ਵੇਲੇ ਤਾਜ਼ਾ ਅਸੀਂ 649 ਬੰਦੇ ਹਾਂ ਜੀ ਜਿਹੜੇ ਲਗਾਤਾਰ ਮਹਿਕਮੇ 'ਚ ਕੰਮ ਕਰਦੇ ਜੀ। ਮੈਂ ਤੁਹਾਡੀਆਂ ਤਸਵੀਰਾਂ ਵੇਖੀਆਂ, ਬੈਨਰ ਲੱਗਿਆ, ਤਕਰੀਬਨ ਸਾਰੇ ਮੰਤਰੀਆਂ ਨੂੰ ਤੁਸੀਂ ਮਿਲੇ ਹੋ, MLA ਨੂੰ, ਮੰਤਰੀ ਨੂੰ, ਕੀ ਉਹਨਾਂ ਨਾਲ ਮੀਟਿੰਗ ਹੋਣ ਵੇਲੇ ਕੋਈ ਮੰਗ ਪੱਤਰ ਦਿੱਤਾ ਜਾਂਦਾ ਜਾਂ ਕੋਈ ਤੁਹਾਡਾ ਕੋਈ ਫਾਈਲ ਵੀ ਭਰੀ ਜਾਂਦੀ ਹੈ, ਕੋਈ ਉਹਨਾਂ ਨਾਲ ਗੱਲਬਾਤ ਹੁੰਦੀ ਹੈ? ਵੇਖੋ ਜੀ, ਅਸੀਂ ਤਕਰੀਬਨ ਪੰਜਾਬ ਦੀ ਸਾਰੀ ਜਿਹੜੀ ਕੈਬਨਿਟ ਆ ਉਹਨੂੰ ਮਿਲ ਚੁੱਕੇ ਹਾਂ। ਸਾਡੇ ਕੋਲ 3 ਮੰਤਰੀਆਂ ਨੇ ਜਿਹੜੀ ਸਾਡੀ ਰਿਕਮੈਂਡੇਸ਼ਨ ਲੈਟਰ ਆ ਵੀ ਇਹਨਾਂ ਬੰਦਿਆਂ ਦਾ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਮਹਿਕਮੇ 'ਚ ਐਡਜਸਟ ਕੀਤਾ ਜਾਵੇ, ਕਿਉਂਕਿ ਇਹਨਾਂ ਦੀ ਜਿਹੜੀ ਮੰਗ ਆ ਉਹ ਬਿਲ ਇਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ,
चेतन सिंह जौड़ा माजरा जी, इंद्रबीर सिंह निज्जर, उहदे तों इलावा सानूं 5 अप्रैल नूं कैबिनेट साहब कमेटी की मीटिंग मिली सी जी, जिस विच कैबिनेट साहब कमेटी के मंत्री सरदार हरपाल सिंह जी चीमा जी, अमन अरोड़ा जी ते कुलदीप धालीवाल जी समेत साडा महकमा प्रमुख सकत्तर पशु पालन, डायरैक्टर पशु पालन, वधीक सीओ PLDB रणबीर शर्मा जी, AD रविकांत जी, मतलब सारा ताना बाणा सी उत्थे। जिहड़ी कैबिनेट साहब कमेटी ने फैसला किया कि इन्हां बंदियां नूं जिहड़ा तुसीं एडजस्ट करो जी, महकमे ने कहा कि साढ़े को 1183 पोस्टां क्लास डी 1183 पोस्टां पईआं, ਉਹ ਸਾਨੂੰ ਪਾਸ ਕਰਵਾ ਦਿਓ ਅਤੇ ਅਸੀਂ ਇਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਐਡਜਸਟ ਕਰ ਲਈਏ। ਅੱਜ ਕੋਈ ਲੀਡਰ ਪਹੁੰਚਿਆ ਵਿਰੋਧੀ ਧਿਰ ਦਾ ਕੋਈ ਹੋਰ ਇੱਥੇ? ਅੱਜ ਸਾਡੇ ਕੋਲ ਬਿਕਰਮਜੀਤ ਸਿੰਘ ਜੀ ਮਜੀਠੀਆ ਪਹੁੰਚੇ, ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ, ਕਿਉਂਕਿ ਅਸੀਂ ਜਦੋਂ ਅਸੀਂ 12 ਮਹੀਨਿਆਂ ਤੋਂ ਬੈਠੇ ਹਾਂ ਉਦੋਂ ਫਿਰ ਅਸੀਂ ਸਮਾਜ 'ਚ ਹਾ ਦਾ ਨਾਰਾ ਤਾਂ ਮਾਰਨਾ ਹੀ ਹੈ, ਅਤੇ ਕੋਈ ਨਾ ਕੋਈ ਸਾਡੇ ਨਾਲ ਇੱਕ ਮੈਡਮ ਆਏ ਸੀ ਹਿਊਮਨ ਰਾਈਟ ਕਮਿਸ਼ਨ ਤੋਂ ਜਸਵਿੰਦਰ ਸਿੰਘ ਜੀ ਸੋਹਲ, ਉਹ ਵੀ ਸਾਡੇ ਨਾਲ ਸੰਬੋਧਨ ਕਰਕੇ ਗਏ, ਧਰਨੇ 'ਚ ਬੈਠੇ ਰਹੇ ਜੀ। ਅਤੇ ਮਜੀਠੀਆ ਸਾਹਿਬ ਨੂੰ ਕਿਹਾ ਨਹੀਂ ਤੁਹਾਡੀ ਸਰਕਾਰ ਵੇਲੇ ਤਾਂ ਅਸੀਂ ਇਹ ਕੰਮ ਕੀਤਾ ਸੀ ਅਤੇ ਉਦੋਂ ਤੁਸੀਂ ਭਰਤੀ ਨਹੀਂ ਕੀਤਾ, ਕਹੀ ਨਹੀਂ ਗੱਲ ਕੀਤੇ ਨੇ ਸਵਾਲ ਤੁਸੀਂ? ਵੇਖੋ ਜੀ, ਸਵਾਲ ਜਵਾਬ ਤਾਂ ਕੀਤੇ, ਪਰ ਉਹ ਕਹਿੰਦੇ ਵੀ ਜਿਹੜੀ ਸਾਡੇ ਕੋਲ ਗਲਤੀ ਹੋਈ ਆ ਉਹ ਇਹੀ ਸਵਾਰ ਦੇਣਾ ਜੀ। ਬਿਕਰਮਜੀਤ ਸਿੰਘ ਮਜੀਠੀਆ ਇੱਥੇ ਪਹੁੰਚੇ ਸੀ, ਉਹਨਾਂ ਦੀ ਸਰਕਾਰ ਵੇਲੇ ਕੰਮ ਹੋਇਆ ਸੀ, ਉਹਨਾਂ ਨੇ ਮੰਨੀ ਗਲਤੀ, ਕਿਉਂਕਿ ਹੁਣ ਗਲਤੀ ਮੰਨਣ ਤੋਂ ਇਲਾਵਾ ਪੱਲੇ ਕੁਛ ਰਹਿ ਵੀ ਨਹੀਂ ਗਿਆ। ਹਾਲਾਤ ਤੁਸੀਂ ਉਸ ਪਾਰਟੀ ਦੇ ਵੇਖੇ ਆ। ਦੂਸਰੇ ਪਾਸੇ ਭਗਵੰਤ ਮਾਨ ਜੀ ਨੇ ਇਹ ਬਕਾਇਦਾ ਗੱਲਾਂ ਕਹੀਆਂ ਸੀ ਕਿ ਸਾਡੇ ਰਾਜ ਦੇ ਵਿੱਚ ਧਰਨਾ ਤਾਂ ਤੁਹਾਨੂੰ ਵੇਖਣ ਨੂੰ ਨਹੀਂ ਮਿਲੂਗਾ, ਰੋਸ਼ ਪ੍ਰਦਰਸ਼ਨ ਤੇ ਵੇਖਣ ਨੂੰ ਨਹੀਂ ਮਿਲੂਗਾ, ਕਿਉਂਕਿ ਇਹ ਗੱਲ ਭੁੱਲ ਗਏ ਭਗਵੰਤ ਮਾਨ ਜੀ ਕਿ ਜੇ ਕੇਜਰੀਵਾਲ ਵੀ ਨਿਕਲਿਆ ਤਾਂ ਉਹ ਵੀ ਅੰਦੋਲਨ 'ਚੋਂ ਨਿਕਲਿਆ ਵਾ, ਉਹ ਵੀ ਧਰਨਿਆਂ 'ਚੋਂ ਨਿਕਲੀ ਹੋਈ ਇਹ ਪਾਰਟੀ ਆ। ਪਰ ਜੇਕਰ ਅੱਜ ਉੱਪਰ ਕੰਧਾਂ ਉੱਪਰੋਂ ਬੋਰਡ 'ਤੇ ਦਿਖਾਈ ਦੇ, ਪਰ ਇਹ ਨੌਜਵਾਨ ਜਿਹੜੇ ਆਪਦੀ ਜੇਬ 'ਚੋਂ ਖਰਚਾ ਕਰਕੇ ਆਉਂਦੇ ਆ ਕੰਮ ਕਾਰ ਕਰਦਿਆਂ ਨੂੰ 15 ਸਾਲ, ਇੱਥੇ ਮੈਂ ਨਾ ਕੋਈ ਹਫ਼ਤਾ ਕਿਸੇ ਦੇ ਘਰ ਕੋਈ ਕੰਮ ਕਾਰ ਵੀ ਕਰ ਲਏ ਤਾਂ ਉਹਦੀ ਮਿਹਨਤ ਵੀ ਆਪਾਂ ਫਰਜ਼ ਸਮਝਦੇ ਹਾਂ, ਪਰ ਸਰਕਾਰ ਦਾ ਜਿਹੜਾ ਕੰਮ ਆ ਇਹ ਨੌਜਵਾਨ ਵੀਰ ਆ ਪੂਰੇ ਪੰਜਾਬ ਤੋਂ ਵੱਖ ਵੱਖ ਜ਼ਿਲ੍ਹਿਆਂ ਤੋਂ ਜਿਹੜਾ ਕਰਦੇ ਪਏ ਆ, ਹੁਣ ਤਾਂ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਫਿਰ ਜੀ? ਅਸੀਂ ਤਾਂ ਇਹੋ ਕਹਿ ਜਾਂਦੇ ਵੀ ਜਿਹੜੀਆਂ ਸਾਡੀ ਹੱਕਾਂ ਮੰਗਾਂ ਆ ਜੀ ਉਹ ਪੂਰੀਆਂ ਕੀਤੀਆਂ ਜਾਣ, ਸਾਨੂੰ ਮਹਿਕਮੇ 'ਚ ਪੱਕੇ ਤੌਰ 'ਤੇ ਐਡਜਸਟ ਕੀਤਾ ਜਾਵੇ ਜੀ, ਫਿਰ ਅਸੀਂ ਆਪਣਾ ਜਿਹੜਾ ਐਜੀਟੇਸ਼ਨ ਹੈ ਲਾਂਗੇ। ਅੱਜ ਕਿਸੇ ਉੱਚ ਅਧਿਕਾਰੀ ਨਾਲ ਹੋਈ ਤੁਹਾਡੀ ਮੀਟਿੰਗ ਕੋਈ ਗੱਲਬਾਤ? ਵੇਖੋ ਜੀ, ਅਜੇ ਕੋਈ ਬਹੁਤੀ ਲੰਮੀ ਚੌੜੀ ਗੱਲਬਾਤ ਤਾਂ ਹੋਈ ਨਹੀਂ ਜੀ। ਜਿਹੜੇ ਸਾਡੇ ਮਹਿਕਮੇ ਦੇ ਜਿਹੜੇ ਡਿਪਟੀ CEO PLDB ਰਣਬੀਰ ਸ਼ਰਮਾ ਜੀ ਜੀ, ਉਹ ਵੀ ਮਤਲਬ ਜ਼ਬਾਨੀ ਕਲਾਮੀ ਦਾ ਕਹਿ ਕੇ ਗਏ ਆ ਵੀ ਤੁਹਾਡੀ ਫਾਈਲ ਉੱਥੇ ਭੇਜੀ ਆ ਉੱਥੇ ਭੇਜੀ ਆ। ਅਸੀਂ ਕਿਹਾ ਜੀ ਸਾਨੂੰ ਡਿਸਪੈਚ ਨੰਬਰ ਦੇ ਦਿਓ, ਅਤੇ ਉਹਦੇ 'ਚ ਅਜੇ ਉਹਨਾਂ ਨੇ ਕੋਈ ਬਹੁਤੀ ਦਿਲਚਸਪੀ ਨਹੀਂ ਉਗਾਈ ਜੀ। ਲੱਗਦਾ ਹਜੇ ਕੋਈ ਗੱਲ ਨਹੀਂ ਸੁਣ ਨਹੀਂ ਰਹੇ, ਕੋਈ ਤਰੀਕ ਦਿੱਤੀ ਅੱਗੇ ਮੀਟਿੰਗ ਦੀ ਕੋਈ? ਹਾਂਜੀ, ਸਾਨੂੰ ਨਾ 29/9 ਦੀ ਜਿਹੜੀ ਆ ਉਹ ਕੈਬਨਿਟ ਸਾਹਿਬ ਕਮੇਟੀ ਦੀ ਮੀਟਿੰਗ ਦਿੱਤੀ ਹੈ ਜੀ। ਕੁਛ ਲੱਗਦਾ ਵੀ ਕੋਈ ਗੱਲਬਾਤ ਕਰਨਗੇ? ਵੇਖੋ ਜੀ, ਇਹ ਤਾਂ ਹੁਣ ਸਮੇਂ 'ਤੇ ਛੱਡਿਆ ਜਾ ਸਕਦਾ ਜਾਂ ਸਰਕਾਰ ਦੀਆਂ ਨੀਤੀਆਂ 'ਤੇ ਹੈ ਜੀ ਜੀ। ਅਸੀਂ ਆਪਣੇ ਵੱਲੋਂ ਤਾਂ ਆਪਣਾ ਪੂਰਾ ਜ਼ੋਰ ਲਾਉਣ ਡਏ ਹਾਂ ਜੀ ਜੀ। ਹੁਣ ਵੇਖੋ ਐਡੀ ਦੂਰੋਂ ਤੋਂ ਕਿੱਥੇ ਸਾਡਾ ਫਾਜ਼ਿਲਕਾ ਜ਼ਿਲ੍ਹਾ, ਅੰਮ੍ਰਿਤਸਰ, ਮੁਕਤਸਰ, ਕਿੱਥੋਂ ਕਿੱਥੋਂ ਜ਼ਿਲ੍ਹੇ, ਹਰ ਇੱਕ ਘਰ 'ਚੋਂ ਵਰਕਰ ਤੁਰਿਆ, ਕੋਈ 3 ਵਜੇ ਤੁਰਿਆ, ਕੋਈ 2 ਵਜੇ ਤੁਰਿਆ, ਖੁਦਾ ਨਾ ਖਾਸਤਾ ਕਿਸੇ ਦਾ ਕੋਈ ਦੁਰਘਟਨਾ ਹੋ ਜਾਂਦੀ ਹੈ, ਇਹਦਾ ਕੌਣ ਜ਼ਿੰਮੇਵਾਰ ਆ ਜੀ? ਨਹੀਂ ਤਾਂ ਸਾਨੂੰ ਕੀ ਲੋੜ ਪਈ ਹੈ ਇੱਥੇ ਚੰਡੀਗੜ੍ਹ ਆਉਣ ਦੀ? ਅਸੀਂ ਤਾਂ ਆਪੋ ਆਪਣੇ ਘਰਾਂ 'ਚ ਸੁਖੀ ਜੀ। ਪਰ ਗੱਲ ਇਹ ਆ ਨਾ ਵੀ ਜਿਹੜੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਅਸੀਂ ਲੋਕਾਂ ਨੇ ਤਾਂ ਇਹ ਸੋਚਿਆ ਸੀ ਕਿ ਚਲੋ ਜੀ ਇਹ ਝਾੜੂ ਵਾਲੇ ਆਉਂਦੇ ਜੀ, ਅਸੀਂ ਉਹ ਜੇ ਇਹ ਕਰ ਦਾਂਗੇ, ਤਕਰੀਬਨ ਸਾਡੇ 'ਚ ਵੀ 90% ਲੋਕ ਇਹਨਾਂ ਝਾੜੂ ਵਾਲਿਆਂ ਨਾਲ ਮੋਢੇ ਜੋੜ ਕੇ ਤੋਰਿਆ। ਅੱਜ ਜੇ ਅਸੀਂ ਵੇਖਿਆ ਜਾਵੇ ਤਾਂ ਸੁਣਵਾਈ ਕਿਤੇ ਨਹੀਂ ਜੀ। ਉਹ ਜਿੱਦਾਂ ਉਹ ਪੁਰਾਣਾ ਸਿਸਟਮ ਚੱਲ ਗਿਆ ਵੀ ਟੋਪੀ ਬਦਲੀ ਹੈ ਜੀ, ਬਹੁਤਾ ਕੁਝ ਬਹੁਤਾ ਸਾਨੂੰ ਤਾਂ ਲੱਗਦਾ ਨਹੀਂ ਬਦਲਿਆ। ਟੋਪੀ ਹੈ ਇਸ ਸਿਰ ਤੋਂ ਇਸ ਸਿਰ 'ਤੇ ਆ ਗਈ ਅਤੇ ਰਜਵਾੜਾ ਸ਼ਾਹੀ ਫਿਰ ਉਸੇ ਤਰ੍ਹਾਂ ਹੀ ਚੱਲ ਗਈ। ਜੇ ਆਪਾਂ ਆਉਂਦੇ ਹਾਂ ਨਾ ਵੀ ਇਹ ਆਮ ਲੋਕਾਂ 'ਚ ਜਾਣਗੇ। ਅੱਛਾ, ਭਗਵੰਤ ਮਾਨ ਜਦੋਂ ਉਦੋਂ ਭੱਜਿਆ ਫਿਰਦਾ ਸੀ, ਕਦੀ ਗ੍ਰਿਲ ਐਂ ਨੂੰ ਟੱਪ ਜਾਂਦਾ ਸੀ, ਕਦੀ ਐਂ ਨੂੰ ਟੱਪ, ਉਦੋਂ ਤਾਂ ਕਿਸੇ ਨੇ ਮਾਰਿਆ ਨਾ। ਹੁਣ ਮੁੱਖ ਮੰਤਰੀ ਬਣ ਗਿਆ ਤਾਂ ਹੁਣ ਲੋਕ ਮਾਰਨਗੇ ਉਹਨੂੰ? ਜਦੋਂ ਨਾਲ ਕਦੇ ਮੀਟਿੰਗ ਹੋਈ ਹੈ ਮੁੱਖ ਮੰਤਰੀ ਦੀ? ਅਸੀਂ ਜੀ ਘੱਟੋ ਘੱਟ ਵੀ 100 ਯਾਦ ਪੱਤਰ ਮੁੱਖ ਮੰਤਰੀ ਦਫ਼ਤਰ ਦੇ ਚੁੱਕੇ ਹਾਂ, ਜਿਹਦੇ 'ਚ ਹਰ ਵਾਰੀ ਇਹੋ ਕਿਹਾ ਜਾਂਦਾ ਵੀ ਤੁਹਾਨੂੰ ਪੈਨਲ 'ਚ ਪਾ ਦਿੱਤਾ ਜੀ, ਪੈਨਲ 'ਚ ਪਾ ਦਿੱਤਾ। ਉਹ ਪੈਨਲ ਪਤਾ ਨਹੀਂ ਕਿਹੜਾ ਚੱਕਰ ਵੀ ਉਹ ਮਹਾਂਭਾਰਤ ਵਾਲਾ ਜਿੱਥੋਂ ਅਸੀਂ ਨਿਕਲਦੇ ਹੀ ਨਹੀਂ।
वीर साल तो बैठे सब तो वड्डा ते लम्मा समा चलन वाला यह धरना बनता जा रहा दिल्ली अंदोलन का। अज भी इन्होंने एक तरीक दे दी गई आ गोली दे दी गई आ, हजे कोई इन्हों की सुनवाई है जी नहीं हो रही। पर मैं कहना पंजाब के बाकी लोगों होर जिन्ना जुने जुनियां जथेबंदियां इन्हों पंजाब के नौजवानों का साथ देना चाहिए जेडे आपकी मेहनत के हक मंग रहे। कोई चोरी नहीं कर रहे, कोई नशा कोई डाका वो नहीं मार रहे, आपकी मेहनत जी इन्होंने 15 साल की वो हक मंग रहे। वीडियो शेयर करो, जुड़े रहो मेरे नाल जसकरण सिंह मलूका। धन्यवाद जी।